ਕੋਈ ਗੱਲ ਹੈਗੀ? ਮੈਂ ਮਰੀਜ਼ ਨਹੀਂ ਹਾਂ। ਓਹੋ, ਮੈਂ ਵੀ ਇਹ ਸਾਫ਼ ਹੀ ਕਰ ਰਿਹਾ ਜੇ। ਅੱਜ ਤੇ ਮੈਂ ਕੀ ਖਾਂਦੀ ਸਵੇਰੇ, ਸਹੀ ਸੀ ਦੱਸ। ਸੁਬਾ ਹਾਂਜੀ, ਪਾਲਕ ਗੋਸ਼। ਪਾਲਕ ਗੋਸ਼ ਖਾਂਦਾ ਹੈ ਇਹ ਮਰੀਜ਼? ਜਨਾਬ ਨਹੀਂ, ਜਨਾਬ ਮਰੀਜ਼, ਇਹ ਮਰੀਜ਼ ਪਿੱਛੇ। ਓਹੋ, ਵਾਹ ਜੀ ਵਾਹ, ਕੈਸੀ ਗੱਲ ਹੈ। ਇੱਕ ਤਾਂ ਬਿਮਾਰ ਹੈ ਔਰ ਉੱਤੋਂ ਫੁੱਲ ਤੇ ਆ ਰਹੇ। ਉਹ ਵੇਖੋ ਤੇ ਸਹੀ, ਮਰੀਜ਼ ਹੈ ਜਾਂ ਪਛਤੋ ਫਿਰਨ ਦਾ ਬੋਰਡ ਟਿੱਕਾ, ਬੇਹੋਸ਼ ਹੈ। ਓਏ ਅੰਨੀ ਦੀਆਂ ਕੰਨਾਂ ਨਾਲ ਤਾਂ ਲਾ ਲਾ, ਕਿਹੜੇ ਅਨਪੜ੍ਹ ਜਾਹਲ ਡਾਕਟਰ ਦਾ ਸ਼ਾਗਿਰਦ ਹੋ ਗਿਆ ਮੈਂ, ਆਪ ਤੇ ਮੈਂ ਆਈ ਸੀ। ਆਈ ਐਮ ਸੌਰੀ। ਇਹ ਬੱਚੀ ਦੀ ਮਾਂ ਨੇ ਦੂਸਰਾ ਵਿਆਹ ਕੀਤਾ ਜੀ? ਇਹ ਬੱਚੀ ਕਹਿ ਰਹੀ ਕਿ ਵਾਰੀ ਮੇਰੀ ਸੀ ਕੀਤੀ ਉਹਨੇ, ਟਿੱਡੀ ਜੀ ਮਾਂ ਹੈ ਡੱਡੂ ਵਰਗੀ। ਕੌਣ ਇਹਦੀ ਮਾਂ? ਤੁਸੀਂ ਡਾਕਟਰ ਹੋ ਕੇ? ਨਜੂਮੀ ਵੀ ਹੈ, ਕੌਣ ਇਹਦੀ ਮਾਂ? ਨਹੀਂ, ਤੈਨੂੰ ਹਯਾ ਨਾ ਆਈ ਬੁੱਢੇ ਬਾਰੇ ਵਿਆਹ ਕਰ ਲਈਏ ਹੈ? ਵਿਆਹ ਕਰਨਾ ਕੋਈ ਬੁਰਾਈ ਨਹੀਂ, ਕੋਈ ਅਜ਼ਾਬ ਨਹੀਂ, ਇਹ ਮੈਂ ਹੱਕ ਨਿਕਾਹ ਕੀਤਾ ਹੈ। ਹੱਕ ਨਿਕਾਹ ਕੀਤਾ ਹੈ ਤੇ ਕਿਹਦੇ ਨਾਲ ਕੀਤਾ ਹੈ? ਇਹਦੇ ਨਾਲ ਕੀਤਾ ਹੈ। ਨਹੀਂ ਅੰਨੀ ਦੀਏ, ਤੈਨੂੰ ਡਾਕਟਰ ਨਜ਼ਰ ਨਹੀਂ ਸੀ ਆਉਂਦਾ ਹੈ? ਕਿਉਂ ਕੀਤਾ ਨਿਕਾਹ, ਕਿਉਂ ਕੀਤਾ? ਨਹੀਂ, ਜਗ੍ਹਾ ਜਗ੍ਹਾ ਖੇ ਖਾਣ ਨਾਲ ਮੈਂ ਨਿਕਾਹ ਕਰ ਲਿਆ ਤੇ ਕੋਈ ਪੈੜਾ ਕੀਤਾ? ਜਗ੍ਹਾ ਜਗ੍ਹਾ ਖੇਗਾ, ਉਹ ਤੈਨੂੰ ਖੇ ਖਵਾਉਣੀ ਕਿੰਨੇ ਸੀ ਹੈ? ਜਲਦੀ ਹੋਸ਼ ਆ ਗਈ, ਕੀ ਕੀ? ਕੁਛ ਨੀ, ਮੈਂ ਤੇ ਇਹ ਕਿਹਾ ਕਿ 200 ਕੱਟ ਦਿਆਂਗਾ। ਬਕਤ ਦੀ ਸੁਪਰ ਸਟਾਰ ਤੇ 200 ਕੱਟ, ਮਰੀਜ਼ ਨੂੰ ਲੌਸ ਦਾ ਬੜਾ ਟੈਨਸ਼ਨ ਲੱਗੀ ਸਾਜੀ। ਗਰਮੀ ਬੜੀ ਪੈ ਰਹੀ ਹੈ, ਨਾ ਰੋ ਨਾ ਰੋ ਨਾ ਰੋ ਡਾਕਟਰ ਸਾਹਿਬ, ਨਾ ਰੋ ਨਾ ਰੋ, ਭੈੜੇ ਚੜਿਓ ਟਰੇ ਦੀ ਹੈ, ਨਾ ਰੋ। ਕੋਈ ਗੱਲ ਨਹੀਂ, ਜੇਕਰ ਭਰਾ ਬਣ ਗਿਆ ਫਿਰ ਵੀ ਤੈਨੂੰ ਕਮਾ ਕੇ ਖਵਾਏਗਾ, ਕਿਉਂਕਿ ਅੱਲਾ ਨੇ ਉਹਨੂੰ ਆਪਣਾ ਡਾਲਾ ਦਿੱਤਾ ਹੈ। ਇਹ ਗੱਲ ਵੈਸੇ ਕੋਈ ਬਣੀ ਨਹੀਂ, ਜ਼ਲੀਲ ਤੇ ਹੋਇਆ ਨਾ। ਸਵੇਰੇ ਕੀ ਖਾਦਾ ਸੀ ਸੌਣ ਤੋਂ ਪਹਿਲੇ? ਬਸ ਤੁਸੀਂ ਇਸ਼ਾਰੇ ਚ ਵੀ ਦੱਸ ਸਕਦੇ ਹੋ ਸਾਨੂੰ? ਇਸ਼ਾਰਾ ਨਾ ਕਹਿੰਦੇ ਨੇ। ਅੱਛਾ ਅੱਛਾ, ਨਾਈ ਦੇ ਕੋਲ ਉਬਲਿਆ ਸੀ ਜਾਂ ਵੈਸੇ ਹੀ ਤੱਤਾ ਸੀ? ਅੱਛਾ, ਇਲਾਜ ਕਰ, ਮੈਨੂੰ ਨਾ ਭੁੱਖ ਲਵਾ ਦੀ। ਇੱਥੇ ਪੈਰ ਰੱਖੋ, ਪੈਰ ਡਾਕਟਰ ਜੋ ਕਹੇ ਮੰਨੋ। ਹੈਲੋ, ਥੋੜੀ ਜੀ ਤੰਬੀ ਉੱਤੇ ਕਰੋ। ਨਹੀਂ ਤੰਬੀ ਨਹੀਂ, ਤੰਬਾ ਤੰਬਾ। ਐਡਾ ਸਾਹਿਬ ਕਿਹੜਾ ਇਲਾਜ ਹੈ? ਮੈਂ ਹਮੇਸ਼ਾ ਮਰਜ਼ ਚੜੋ ਫੜਨਾ। ਅੱਛਾ, ਪਤਾ ਲੱਗ ਜਾਣਗੇ ਕਿ ਕਿੰਨੀ ਦੇਰ ਟੁਰੇ ਨੇ, ਕਿੰਨੀ ਦੇਰ ਥੱਲੇ ਰਹੇ ਨੇ, ਕਿੰਨੀ ਦੇਰ ਬੈਠਦੇ ਰਹੇ। ਅੰਨੀ ਦੀ ਚੱਲਦੀ ਆ ਲਾਚ, ਲੱਤ ਪਸਾਈ ਜਾਣ ਦੀ। ਆਓ ਜੀ ਮੁਖਤਰਮਾ, ਕਰੋ ਥੋੜਾ ਜਿਹਾ ਹੋਰ, ਥੋੜਾ ਜਿਹਾ ਹੋਰ, ਕੀ ਕਰਨਾ ਚਾਹੁੰਦਾ ਡਾਕਟਰ? ਇਹ ਮੇਰੇ ਖਿਆਲ ਮਰਜ਼ ਨੂੰ ਅੱਖਾਂ ਨਾਲ ਵੇਖਣਾ ਚਾਹੁੰਦਾ। ਉਤਰ ਕਰੋ ਇਲਾਜ ਤੁਸੀਂ ਕਰੋ। ਅੱਛਾ, ਏਡਾ ਤੱਤਾ ਤੇ ਨਹੀਂ ਹੈਗਾ ਯਾਨੀ ਕਿ ਵੇਖਿਆ ਸਹੀ ਫੜਿਆ ਮੈਂ ਮਰਜ਼? ਹਾਂਜੀ, ਸਹੀ ਫੜਦੇ ਹੋ, ਸਹੀ ਫੜਦੇ ਹੋ ਤੁਸੀਂ ਡਾਕਟਰ ਸਾਹਿਬ। ਜਿਵੇਂ ਰਾਤੀ ਤੈਨੂੰ ਫੜਿਆ ਸੀ ਕੈਟ ਕਲਾਸ ਡਾਕਟਰ ਸਾਹਿਬ। ਹਾਂਜੀ, ਆਪਣਾ ਮਰਜ਼ ਮੈਨੂੰ ਪਤਾ ਲੱਗ ਗਿਆ। ਮੁਹਤਰਮਾ, ਨੀਂਦ ਆਉਂਦੀ ਤੁਹਾਨੂੰ? ਹਾਂਜੀ, ਮੈਨੂੰ ਬਹੁਤ ਗਹਿਰੀ ਨੀਂਦ ਆਉਂਦੀ ਹੈ। ਖਾਬ ਆਉਂਦੇ ਨੇ? ਹਾਂਜੀ, ਬਹੁਤ ਵੱਡੇ ਵੱਡੇ। ਅੱਛਾ ਜੀ, ਖਾਬਾਂ ਚ ਮੈਂ ਆਉਣਾ? ਨਹੀਂ ਜੀ, ਬਿਲਕੁਲ ਵੀ ਨਹੀਂ ਆਉਂਦੇ। ਤੁਹਾਨੂੰ ਹੈਪਾਟਾਈਟਿਸ ਸੀ ਹੈ? ਉਹਦਾ ਮਤਲਬ ਇਸ ਬੱਚੀ ਦਾ ਇਲਾਜ 4 ਦਿਨ ਹੋਏਗਾ। ਕੋਈ ਗੱਲ ਨਹੀਂ, 4 ਦਿਨ ਅਸੀਂ ਇੱਥੇ ਰਵਾਂਗੇ। ਸਾਨੂੰ ਇੱਕ ਕਮਰਾ ਦੇ ਦੇਣਾ ਜੀ, ਠੀਕ ਹੈ? ਹਾਂ, ਜਦੋਂ ਏਸੀ ਬੰਦ ਹੋ ਜਾਏ, ਲਾਈਟ ਚਲੀ ਜਾਏ, ਜਨਰੇਟਰ ਚਲਾ ਦੇਣਾ ਤੁਸੀਂ, ਠੀਕ ਹੈ? ਔਰ 2 ਬਾਲਟੀਆਂ ਪਾਣੀ ਦੀਆਂ ਦੇ ਦੇਣੀਆਂ ਨੇ। ਪਾਣੀ ਕੀ ਕਰਨਾ? ਅਸੀਂ ਦੋਨਾਂ ਦੇ ਨਾਲ ਨਾਲ ਨਾਣਾ ਵੀ ਹੈ, ਠੀਕ ਹੈ ਨਾ? ਬੱਚੀ ਠੀਕ ਹੋ ਜਾਏਗੀ। ਡਾਕਟਰ ਸਾਹਿਬ, ਟਾਂਕੇ ਲਾ ਲੈਂਦੇ ਹੋ? ਹਾਂਜੀ ਲਾ ਲੈਂਦਾ। ਆ ਮੇਰੀ ਜੁੱਤੀ ਨੂੰ ਲਾਉਣੇ ਤੁਸੀਂ। ਬਕਵਾਸ ਨਾ ਕਰ, ਆ ਤੁਸੀਂ ਮੇਰੇ ਨਾਲ ਚੰਗੀ ਤਰ੍ਹਾਂ ਕਰਨਾ।
ਛੱਡਦੇ ਹੋ ਸਾਡੇ ਤੇ ਚੱਲ ਵੇ ਹਲਾਸ਼ ਸ਼ੁਰੂ ਕਿਵੇਂ ਹੁੰਦਾ ਇੱਥੇ ਬਸ ਇਹ ਸਮਝ ਲਾ ਇਹ ਕੀ ਕਰਦਾ ਇਹ ਤਾਂ ਸਟਾਰਟ ਹੈ ਚਾਚਾ ਜੀ ਜੀ ਬੇਟਾ ਦੋ ਪਾਏ ਪਾਏ ਸੋ ਦੇਗੇ ਜੀ ਆਹੋ ਪੁੱਤਰ ਇੱਕ ਮਿੰਟ ਦੇ ਦੇ ਅੰਦਰ ਆ ਮੈਨੂੰ ਕੁਝ ਪਰ ਬੱਚੇ ਦਾ ਕਪੜੇ ਲੈ ਕੇ ਜਾਵੋ ਹੈਦਰਾ ਵੀ ਹੈਦਰਾ ਹਾਂਜੀ ਓਏ ਛਾਪਾ ਪੁੱਤਰ ਅੰਦਰ ਜਾਈ ਕਿਧਰ ਹੈਦਰ ਹੈਦਰਾ ਸਾਡੇ ਘਰ ਲੇਡੀਜ਼ ਪੁਲਿਸ ਹੈਦਰਾ ਬਗੈਰ ਪੈਂਟ ਕੇ ਚੰਦੀ ਕਿਧਰ ਚੱਲ ਕਿੱਥੇ ਚੱਲਣਾ ਮੈਂ ਜੀ ਰੈਵਨ ਲੋਟਾ ਦੇਣ ਚੱਲਾਂ ਜੀ ਇਹ ਬਕਵਾਸ ਹੈ ਜੀ ਖਾਨਾ ਖਰਾਬ ਹੈ ਤੇਰਾ ਕੌਣ ਹੈ ਤੂੰ ਮੇਰਾ ਨਾਮ ਜੀ ਨਦੀਮ ਸਿੱਟਾ ਉਰਫ ਇਮਰਾਨ ਹਾਸ਼ਮੀ ਨਹੀਂ ਮੈਂ ਕਰਨਾ ਕੀ ਹੈ ਮੈਂ ਜੀ گاؤں ਮੇ ਖੋਤੀਆਂ ਰੈਂਟ ਪੇ ਦੇਤਾ ਹੂੰ ਜੀ ਬਕਵਾਸ ਹੈ ਐ ਨਾਲ ਦਾ ਕੌਣ ਹੈ ਇਹ ਜੀ ਉਸੇ ਖੋਤੀ ਦਾ ਬੱਚਾ ਹੈ ਜੀ ਅੰਨੀ ਦੇ ਬੱਚੇ ਇਸ ਘਰ ਦਾ ਮਾਲਕ ਆ अच्छा जी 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 माला के तू चुप करके खलो इधर आवे जी।